लाल सिंह कलसी की लिखी कहानी अनोखे रिश्ते। ये की पढ़ रहे जी? पंजाबी रसाला, गीत, गजलां, कहानियां ते पंजाबी अखबार अजीत। दिखाओ ता जरी। उन्हें मेरे हथों रसाला खोलिया। हाय, ये किदां दी लिखाई सू? ये पंजाबी तो है ते तुसी पंजाबी बोलते हुए भी नहीं समझ रहे। साढ़े पंजाबी नहीं पढ़ाई जाती। क्यों, किहड़ा इलाका तुहाडा? जलंधर है। जलंधर दे हो के पंजाबी तो अनभिज ते अनजाण किवें रह सकदे हो? बड़ी अजीब गल है। हैरानी तो मैनू भी है, क्योंकि मैं जम्मी पली फैसलाबाद शहर नेड़े एक पिंड विच जो हुई। फैसलाबाद तो पाकिस्तान च है ना, इस च रत्ती भर शक नहीं। हाँ, इसे लई पर पंजाबी जबान, पंजाबी लिखत, पंजाबी शायर ते पंजाबी गवैये तो उत्थे भी मौजूद ने। होणगे, पर मैं तो अपनी गल करदी हाँ। फिर तुसी जलंधर क्यों कहा? क्योंकि जलंधर मेरे बाप दादा पड़दादा जम्मे पले ते रहे सन, इसलिए। ते वो साढ़े हुण वाले पिंड लाल खां चक नालों पिछले पिंड मोरां वाली दियां वध गल्लां करदे ने, बीतियां गल्लां। उन्हां दे दोस्त ते हमसाए उन्हां नूं तां याद होणे ही ने। सगों कई बार तां असीं तिन्ने भैण भरा उन्हां दियां मिठियां यादां ते प्यारियां प्यारियां गल्लां सुण के धूड़ मत्थे लाउण नूं तरस जांदे आं। उन्हें बहुत चा भरे अंदाज च दसिया। उफ, कहर दी मार पई इस कुछ ही सियासत ते भैड़े सियासी लीडरां नूं, जो लखां ही जमीरां ते अरमानां दे कातल बने हुए ने। हाँ सच, तुहाडा किहड़ा इलाका जी? तुसीं साडा पिंड वेख्या सो? साडे पिंड दे किसे जणे नूं जाणदे जे? उन्हां पिंडां दे नां उही ने जो बदल जां बदल छड्डे सो। साडे घर दे दरवाजे अगे चार कलिया फुल बनिया होया सी। मेरे अब्बा दसदे हुंदे ने जिहड़े घर असीं हुण रहिंदे पए आ उहदे बूहे दे अगे ऐदां दा कुछ। उन्हें पेन नाल हत्थ ते बना के दसदिआं कहा, तुसीं इहनूं की कहिंदे जे? एक क्योंकार, मैं कहा, बनिया होया ते होर भी बड़ा कुछ पंजाबी च लिखिया सू। मकान मुरम्मत कराउण वेले मेरे अब्बा ने सब उवें ही सलामत रख्या है। कहिंदे मेरे सिख भरावां दी बोली ते धर्म दी निशानी है। इको साए वह कुछ कई कुछ कहती जाती तो पुछी जाती सी। उहदा साह तेज चल रहा सी, उहदे मूँह का जलाल इंज वध रहा सी जिवें किसी नूं अचानक कुछ चंगा चोखा लभ पिया होवे। उहदे मन दी तीबरता ते विस्माद चेहरे तो साफ पढ़े जा सकते सन। मैनूं अफसोस है मैडम, मैं जलंधर दे पिंडां बारे बहुता कुछ नहीं जाणदा। उहदा लाल सूआ चेहरा इन्ना सुणदिआं जिवें फिक्का पै गया सी। इन्ने नूं उहनूं दूसरी नर्स बुलाउण आ गई। मैं हुणे आई कह के वह चली गई। अज मैनूं आबू धाबी UAE दे हस्पताल च चौथा दिन सी। पंजाबी दे दो तीन रसाले मैं पढ़ बैठा सी। अज वक्त लंघाउण नूं मेरे कोल कुछ भी नहीं सी। पंजाब दे सियासी ते धार्मिक मोर्चे कारण हर रोज़ अखबारां च गर्मा गर्म ते दुख दियां खबरां छपदियां। यह सारा कुछ जानने लई मैं अंग्रेजी दा अखबार खलीज टाइम लैके पढ़न लगा, जिस ईरान इराक की लड़ाई ते होर खबरां तो इलावा UAE दे बदलदे कानूनां बारे भी एक मोटी सुरखी नाल खबर छपी सी, जिहदा सार मुल्क दे विकास तो पिछों भारती पाकिस्तानी ते सब तो वध गैर मुस्लिम लोग जल्दी इत्थों कढे जाणगे, उहनां दी थां स्वै चालक मशीनां काम करनगियां। हाँ जी, की खबरां पढ़ रहे जी? उन्हें अचानक ही आउंदिआं पुछिआ। बस वक्त बिताउण दा जरिया। अरबियां वालों अपने लोगों मेहनत त्याग कुरबानी के बदले मुल्क के विकास करन दा जो अरबी इवजाना देने वाले ने वह पढ़ रहे हैं। की मैं समझी नहीं, किदां दा इवजाना? इवजाना इस तरह मैडम कि हुण इन्हां मुल्कां दा विकास लगभग मुकम्मल हो गया, मतलब सड़कां, बिजली, घर, तेल, गैस, पानी, साफ करन दे कारखाने, हवाई अड्डे, बंदरगाहां ते बंगले असी लोगों ने मिलकर बना छड़े ने, तो हुण इत्थों अपने लोगों की जल्दी फुट्टी पोची जा रही है। हाए अल्लाह, सबर पए इन्हां नूं, खुदा दा मेरा की बनेगा? उहदा उपरला साह उपर ते हेठला हेठा ही रह गया। क्यों, की होया? सरकारी नौकरी है, जन सेहत महकमे की, 2-4 साल लग ही गए होणगे। मियाँ बीवी कमाउंदे हो गए, बस काफ़ी हो गया। घर जाके दवाखाना खोल के पिंडां दी भोली भाली जनता की भलाई करो। बाबा, क्या ज्योतिष मारिया नजूमी जी, पर सरासर झूठ। मैनू तो पढ़ाई खत्म करके इत्थे आया, हाली मसे 3 महीने ही पूरे हुए ने जनाब। कित्थे मियाँ जी ते कित्थे 4 साल।
ਜੇ 3 ਮਹੀਨੇ ਵੀ ਹੋ ਗਏ ਨੇ, ਮਸਲਨ ਲੰਘ ਗਏ ਨੇ, ਤਾਂ ਫਿਰ ਕੀ ਡਰ? ਹਾਂ, ਸੱਚ ਦੱਸਣਾ ਜਰੀ, ਵੀਜ਼ਾ ਬਦਲੀ ਅਤੇ ਆਊਟ ਸਟੈਂਪ ਦਾ ਜੋ ਇਹ ਕਾਨੂੰਨ ਬਣਾ ਰਹੇ ਸਨ, ਉਹਦਾ ਕੀ ਬਣਿਆ ਜੀ? ਉਹ ਤਾਂ ਮੈਡਮ ਜੀ, ਇਹਨਾਂ ਦੀ ਮਜਲਿਸ ਨੇ ਪਿਛਲੇ ਮਹੀਨੇ ਦੀ 29 ਤਰੀਕ ਦਾ ਪਾਸ ਕਰ ਦਿੱਤਾ ਕਿ ਵੀਜ਼ਾ ਕਟਾ ਕੇ ਆਊਟ ਹੋਇਆ ਆਦਮੀ 6 ਮਹੀਨੇ UAE ਵਾਪਸ ਨਹੀਂ ਆ ਸਕਦਾ। ਹਾਏ ਅੱਲਾ, ਮੈਂ ਤਾਂ ਬੁਰੀ ਫਸੀ, ਮੇਰਾ ਕੀ ਬਣੇਗਾ? ਕਿਉਂ, ਕੀ ਹੋਇਆ? ਬਿਨਾਂ ਵੀਜ਼ੇ ਤੋਂ ਕੰਮ ਕਰ ਰਹੇ ਹੋ? ਨਹੀਂ, ਮੈਂ ਵਿਜ਼ਿਟਰ ਵੀਜ਼ੇ 'ਤੇ ਆਈ ਸਾਂ ਅਤੇ ਇੱਥੇ ਮੈਨੂੰ ਮੇਰੇ ਕਰੀਬੀ ਰਿਸ਼ਤੇਦਾਰਾਂ ਨੇ ਨੌਕਰੀ ਲਵਾਇਆ ਸੀ ਅਤੇ ਮੇਰਾ ਪਾਸਪੋਰਟ ਹਾਲੇ ਇਮੀਗ੍ਰੇਸ਼ਨ ਦੇ ਅਤੇ ਲੇਬਰ ਮਿਨਿਸਟਰੀ ਕੋਲੋਂ ਵੀਜ਼ਾ ਲੱਗ ਕੇ ਵਾਪਸ ਨਹੀਂ ਮਿਲਿਆ। ਤੁਹਾਡਾ ਕੇਸ ਤਾਂ ਮੈਡਮ ਬਿਲਕੁਲ ਹੀ ਵੱਖਰਾ ਹੈ। ਨਿਸ਼ਚਿੰਤ ਹੋ ਕੇ ਨੌਕਰੀ ਕਰੀ ਜਾਓ। ਇਹਨਾਂ ਅਰਬੀਆਂ ਨੂੰ ਨਾ ਵਤਨੀ ਡਾਕਟਰ ਲੱਭਣ ਅਤੇ ਨਾ ਹੀ ਨਰਸਾਂ। ਇਹ ਤਾਂ ਸੋਮਾਲੀ, ਫਿਲਪੀਨੀ, ਪਾਕਿਸਤਾਨੀ ਅਤੇ ਭਾਰਤੀ ਘਰ ਪੂਰਾ ਕਰਦੇ ਨੇ। ਫਿਰ ਵੀ ਮੈਨੂੰ ਤਾਂ ਬੜਾ ਹੀ ਡਰ ਲੱਗਦਾ। ਇੱਕ ਤਾਂ ਮੈਂ ਘਰਦਿਆਂ ਤੋਂ ਜ਼ਿੱਦ ਕਰਕੇ ਬਾਹਰ ਆਈ ਸੀ, ਜੇਕਰ ਕਿਧਰੇ ਵਾਪਸ ਜਾਣਾ ਪੈ ਗਿਆ ਤਾਂ ਕੀ ਮੂੰਹ ਲੈ ਕੇ ਪਰਤਾਂਗੀ? ਘਰ ਵਾਲੇ ਕੀ ਕਹਿਣਗੇ? ਤੁਹਾਨੂੰ ਪਤਾ ਜੀ, ਅਸੀਂ ਰਾਜਪੂਤ ਹੁੰਦੇ ਹਾਂ ਅਤੇ ਰਾਜਪੂਤ ਕੁੜੀਆਂ ਨੂੰ ਘਰੋਂ ਬਾਹਰ ਨਹੀਂ ਸੋ ਕੱਢਦੇ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਹਿ ਗਿਆ ਮਿਸ ਆਬਿਦਾ, ਮੇਰੀ ਗੱਲ ਨੂੰ ਮੁਕੰਮਲ ਕਰਦੀ ਹੋਈ ਉਹ ਬੋਲੀ। ਜੇਕਰ ਤੁਸੀਂ ਪਿੰਡੋਂ ਨਿਕਲ ਕੇ ਸ਼ਹਿਰ 'ਚ ਪੜ੍ਹਾਈ ਕਰਕੇ ਨਰਸਿੰਗ ਦਾ ਕੋਰਸ ਕਰ ਸਕਦੇ ਹੋ, ਪੰਜਾਬਣ ਮੁਟਿਆਰ ਦਾ ਸੁਹੱਪਣ, ਲੰਬੇ ਵਾਲ ਕਟਾ ਕੇ ਬੋਧੇ ਰੱਖ ਕੇ ਫੈਸ਼ਨ ਪ੍ਰਸਤ ਹੋ ਸਕਦੇ ਹੋ, ਤਾਂ ਤੇਰੇ ਘਰ ਵਾਲਿਆਂ ਨੂੰ ਤੇਰਾ ਬਾਹਰ ਆਉਣਾ ਵੀ ਬੁਰਾ ਨਹੀਂ ਲੱਗਿਆ ਹੋਏਗਾ। ਇਹ ਵੀ ਸਭ ਕੁਝ ਮੇਰੀ ਜ਼ਿੱਦ ਕਰਕੇ ਹੀ ਹੋਇਆ ਜੀ। ਮੇਰੇ ਅੱਬਾ ਮੈਨੂੰ ਬਹੁਤ ਪਿਆਰ ਕਰਦੇ ਨੇ। ਇੱਕ ਸਲਾਹ ਦੇਵਾਂ, ਜੇ ਬੁਰਾ ਨਾ ਮੰਨੋ ਤਾਂ ਮਿਸ ਆਬਿਦਾ। ਕੀ? ਇੱਕ ਤਾਂ ਤੂੰ ਲੰਬੇ ਵਾਲ ਰੱਖ ਲੈ, ਦੂਸਰਾ ਇੱਥੇ ਗਧਾ ਕੌਮ ਵਿੱਚ ਟੱਕਰਾਂ ਮਾਰਨ ਨਾਲੋਂ ਚੰਗਾ ਜੇਕਰ ਇੰਗਲੈਂਡ ਵਗੈਰਾ ਕੋਈ ਚੰਗਾ ਸ਼ੌਹਰ ਲੱਭ ਕੇ ਚਲੀ ਜਾ। ਅੱਜ ਕੱਲ੍ਹ ਇੰਗਲੈਂਡ ਸਰਕਾਰ ਨੇ ਸ਼ਾਦੀ ਲਈ ਕਾਨੂੰਨ ਕਾਫੀ ਨਰਮ ਕਰ ਦਿੱਤੇ ਆ। ਮੈਂ ਤੇਰੀ ਕੀ ਲੱਗਦੀ ਹਾਂ? ਵੱਡਿਆ ਹਮਦਰਦੀ ਆ, ਜੋ ਤੂੰ ਮੇਰੇ ਫਿਕਰਾਂ 'ਚ ਗੁਆਚਣ ਡਿਆ। ਵਾਲ ਵਧਾਉਣ ਵਾਲੀ ਗੱਲ ਤਾਂ ਤੂੰ ਆਪਣੇ ਮਜ਼ਹਬ ਪੱਖੀ ਕੀਤੀ ਜੇ। ਨਹੀਂ ਨਹੀਂ ਆਬਿਤਾ, ਬਿਲਕੁਲ ਨਹੀਂ। ਤੇਰੀ ਸ਼ਕਲ ਸੂਰਤ ਮੁਤਾਬਕ ਜੋ ਫੱਬਦਾ ਮੈਂ ਉਹੀ ਕਹਿ ਰਿਹਾ। ਰਹੀ ਕੁਝ ਲੱਗਣ ਦੇ ਨਾਤੇ ਦੀ ਗੱਲ, ਹਮਦਰਦੀ ਤਾਂ ਭੁੱਲੀਏ, ਜਿੱਤੀ ਜਾਂਦੀ ਹੈ, ਲੁੱਟੀ ਨਹੀਂ ਜਾਂਦੀ। ਹਮਦਰਦ ਤਾਂ ਹਮੇਸ਼ਾ ਦੂਸਰਿਆਂ ਦੇ ਫਿਕਰਾਂ ਵਿੱਚ ਹੀ ਥੀਂਦੇ ਨੇ। ਉਹਨਾਂ ਨੂੰ ਖੁਦ ਦੀ, ਆਪੇ ਦੀ ਕੋਈ ਸੁੱਧ ਸਾਰ ਨਹੀਂ ਰਹਿੰਦੀ। ਉਹ ਦੂਸਰਿਆਂ ਦੇ ਦਰਦਾਂ 'ਚ ਪਰੁੱਚੇ ਖੁਦ ਸੱਖਣੇ ਹੋ ਜਾਂਦੇ ਹਨ। ਉਹਨਾਂ ਦਾ ਸੱਖਣਾਪਣ ਉਹੀ ਭਰਦੇ ਨੇ ਜਿਨ੍ਹਾਂ ਨੂੰ ਦੂਸਰਿਆਂ ਦੇ ਦੁੱਖ ਦਰਦ ਦੀ ਸਾਰ ਹੋਵੇ। ਨਰਸ, ਵਨ ਪੇਸ਼ੈਂਟ ਨੀਡਸ ਯੂ ਪਲੀਜ਼। ਉਹਨੂੰ ਇੱਕ ਅਰਬੀ ਬੁਲਾਉਣ ਆਇਆ। ਵੇਟ ਪਲੀਜ਼, ਜਸਟ ਕਮਿੰਗ, ਕਹਿ ਉੱਥੇ ਰੁਕੀ ਰਹੀ। ਆਹ ਤੇਰੀ ਮੁਲਾਣਿਆਂ ਵਾਲੀ ਗੱਲ ਮੈਨੂੰ ਸਮਝ ਨਹੀਂ ਜੇ ਪਈ, ਉਹਨੇ ਗੱਲ ਨੂੰ ਜਾਰੀ ਰੱਖਦਿਆਂ ਕਿਹਾ। ਇਹ ਸਮਝਾਂ ਬੇਸਮਝਾਂ ਵਾਲੀਆਂ ਗੱਲਾਂ ਤੂੰ ਸਾਡੇ ਵਰਗਿਆਂ ਕੋਲ ਹੀ ਰਹਿਣ ਦੇ ਆਬਿਦਾ, ਤੂੰ ਆਪਣਾ ਮਰੀਜ਼ ਵੇਖ। ਮਰੀਜ਼ ਵੇਖਣਾ ਹੀ ਤਾਂ ਸਾਡੀ ਜ਼ਿੰਦਗੀ ਦਾ ਨੇਮ ਜੇ, ਅਤੇ ਇਹੀ ਕੁਝ ਸਾਡੀ ਕਿਸਮਤ ਵਿੱਚ ਏ ਹੁਣ ਤੇ। ਪਰ ਨਰੋਈ ਰੂਹ ਵਾਲਾ ਮਰੀਜ਼ ਜਾਂ ਇਨਸਾਨ ਕਦੀ ਕਦਾਈ ਨਸੀਬ ਹੁੰਦਾ ਜੇ ਭਾਜੀ? ਰੂਹ ਆਤਮਾ ਤਾਂ ਆਤਮਾ ਦੀ ਪਹਿਚਾਣ ਹੈ, ਜੋ ਮਰੀਜ਼ ਤਾਂ ਕੀ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਜਗ੍ਹਾ ਉੱਪਰ ਮਿਲ ਸਕਦੀ ਹੈ। ਪਹਿਚਾਣ ਵੀ ਤਾਂ ਕਈ ਵਾਰ ਮੁਤਾਲਬਿਆਂ ਦੀ ਸ਼ਿਕਾਰ ਹੋ ਜਾਂਦੀ ਹੈ। ਹਾਂ, ਜਦ ਪਹਿਚਾਣ 'ਚ ਥੋੜ੍ਹੀ ਬੇਸਮਝੀ ਅਤੇ ਥੋੜ੍ਹਾ ਕਾਲਾਪਨ ਰਲ ਜਾਏ। ਸ਼ੂਕ ਦੇ ਵਗਦੇ ਦਰਿਆਵਾਂ ਦੇ ਝੱਲੇ ਵੇਗ ਨੂੰ ਠੱਲਾਂ ਪਾਉਣ ਵਾਲੇ ਪੱਥਰ ਵੀ ਕਈ ਵਾਰ ਨਾਲ ਹੀ ਰੁੜ ਜਾਂਦੇ ਨੇ। ਉਹਨਾਂ ਪੱਥਰਾਂ ਨੂੰ ਜੇਕਰ ਇੱਕ ਤਰਤੀਬ ਅਤੇ ਸੰਜਮ ਦੀ ਤਾਰ 'ਚ ਬੰਨ੍ਹ ਕੇ ਇੱਕ ਦੂਜੇ ਦਾ ਸੰਗ ਬਖਸ਼ਿਆ ਹੋਵੇ ਤਾਂ ਇਹ ਤਾਕਤ ਬਣ ਜਾਂਦੇ ਨੇ। ਜਦ ਜਜ਼ਬਾਤਾਂ ਦਾ ਵਹਿਣ ਤੇਜ਼ ਹੋ ਜਾਏ ਤਾਂ ਸਮਝਾਂ ਮੱਤਾਂ ਵਰਗਾ ਕੁਝ ਵੀ ਅੱਗੇ ਨਹੀਂ ਅਟਕਦਾ, ਖਾਸ ਕਰ ਇਹ ਸੁਮਰੇ। ਜਜ਼ਬਾਤ ਅਤੇ ਪਿਆਰ ਮਾੜੇ ਨਹੀਂ ਆਬਿਦਾ, ਜੇਕਰ ਇਹਨਾਂ ਦੀ ਵਰਤੋਂ ਕਿਸੇ ਨਿਸ਼ਾਨੇ ਅਤੇ ਸੇਧ ਨੂੰ ਮੁੱਖ ਰੱਖ ਕੇ ਕੀਤੀ ਜਾਏ। ਦੋਹਾਂ ਦਾ ਨਿਸ਼ਾਨਾ ਅਤੇ ਸੇਧ ਇੱਕ ਮੰਜ਼ਿਲ ਵੱਲ ਹੋਵੇ ਤਾਂ ਹੀ ਹੈ ਨਾ। ਕਈ ਵਾਰ ਲੜਕੀ ਦਾ ਨਿਸ਼ਾਨਾ ਸ਼ਾਦੀ ਹੁੰਦਾ ਜੇ, ਪਰ ਦੂਜੀ ਤਰਫ ਲੜਕੇ ਦਾ ਮਤਲਬ ਸਿਰਫ ਦਿਲ ਬਹਿਲਾਵਾ, ਮਨ ਪਰਚਾਵਾ। ਇੱਥੇ ਹੀ ਤਾਂ ਪਰਖ, ਸਬਰ ਅਤੇ ਅਕਲ ਦੀ ਲੋੜ ਹੁੰਦੀ ਹੈ। ਸਿਸਟਰ ਪਲੀਜ਼, ਪੇਸ਼ੈਂਟ ਅਰਜੈਂਟਲੀ ਨੀਡਸ ਯੂ। ਉਹ ਅਰਬੀ ਉਹਨੂੰ ਦੁਬਾਰਾ ਫਿਰ ਬੁਲਾਉਣਾ ਹੈ। ਅਟੈਂਡ ਯੂਅਰ ਪੇਸ਼ੈਂਟ ਫਸਟ, ਆਬਿਦਾ, ਮੈਂ ਉਹਨੂੰ ਕਿਹਾ। ਸੋਰੀ, ਮੈਂ ਹੁਣੇ ਆਈ, ਕਹਿ ਕੇ ਉਹ ਚਲੀ ਗਈ। ਗੱਲਾਂ 'ਚੋਂ ਇੰਨੀ ਦਿਲਚਸਪੀ ਅਤੇ ਨੇੜਤਾ ਮਹਿਸੂਸ ਕਰ ਰਹੀ ਸੀ ਕਿ ਅੱਧੇ ਘੰਟੇ ਬਾਅਦ ਫਿਰ ਸਾਹਮਣੇ ਆ ਖੜੀ। ਇੱਕ ਅਰਬੀ ਕੰਪਾਊਂਡਰ ਵੀ ਉਹਦੇ ਮਗਰੇ ਹੀ ਆ ਗਿਆ, ਜੋ ਇੱਥੇ ਖੜੀ ਵੇਖ ਪਹਿਲਾਂ ਵੀ ਕਈ ਚੱਕਰ ਲਾ ਗਿਆ ਸੀ। ਉਹਦੀ ਕੋਈ ਪਰਵਾਹ ਕੀਤੇ ਬਿਨਾਂ, ਹਾਂ ਅੱਗੇ ਗੱਲ ਕਰੋ, ਕਹਿੰਦੀ ਆਪਣੇ ਸਿਰ ਦੇ ਬੋਧੇ ਠੀਕ ਕਰਨ ਲੱਗੀ। ਵੈਸੇ ਮੈਡਮ, ਤੁਹਾਡੀ ਜੌਬ ਬੜੀ ਡਿਵੋਸ਼ਨਲ ਅਤੇ ਨਿਸ਼ਕਾਮ ਸੇਵਾ ਵਾਲੀ ਹੈ, ਪਰ ਸਾਰੇ ਲੋਕ ਇੱਦਾਂ ਨਹੀਂ ਸੋਚਦੇ। ਬਹੁਤੇ ਤਾਂ ਨਰਸ ਦਾ ਮਤਲਬ ਹੀ ਭੈੜੇ ਸ਼ਬਦਾਂ 'ਚ ਲੈਂਦੇ ਨੇ।
ਇਹ ਮਲੀਨ ਬੁੱਧੀ ਦੀ ਗੱਲ ਹੈ ਜਾਂ ਇੱਕ ਮੱਛੀ ਦੇ ਸਾਰਾ ਦਰਿਆ ਗੰਦਾ ਕਰਨ ਵਾਲੀ ਗੱਲ ਵਾਂਗ ਸਾਰਿਆਂ ਨੂੰ ਇੱਕੋ ਤਰਾਜ਼ੂ ਇੱਕੋ ਨਜ਼ਰੇ ਵੇਖਣਾ। ਮੈਂ ਉਹਨੂੰ ਇੱਕ ਦਿਨ ਇੱਕ ਹਾਦਸਾ ਗ੍ਰਸਤ ਅਧਖੜ ਅਰਬੀ ਮਰਦ ਦੀ ਮੱਲਮ ਪੱਟੀ ਕਰਦਿਆਂ ਵੇਖਿਆ ਜੋ ਅਲਫ ਨੰਗਾ ਸੀ। ਉਹਨੂੰ ਉਹ ਦੋ ਮਰਦ ਸਹਾਇਕਾਂ ਦੀ ਸਹਾਇਤਾ ਨਾਲ ਨੁਹਾ ਕੇ ਪਾਊਡਰ ਆਦਿ ਧੂੜ ਕੇ ਕੱਪੜੇ ਪਾ ਰਹੀ ਸੀ, ਜਦਕਿ ਹਰੇਕ ਮਾਂ ਆਪਣੇ ਹੱਥੀਂ ਪਾਲੇ ਪੋਸੇ ਨੌਜਵਾਨ ਪੁੱਤਰ ਦਾ ਨਗਨ ਨਹੀਂ ਵੇਖ ਸਕਦੀ। ਪੰਜੇ ਉਂਗਲੀਆਂ ਕਦੀ ਸਾਵੀਆਂ ਹੋਈਆਂ ਨੇ? ਉਹਨੇ ਗੱਲ ਜਾਰੀ ਰੱਖਦਿਆਂ ਕਿਹਾ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਹਾਂ ਸੱਚ, ਜਿਵੇਂ ਤੁਸੀਂ ਮੈਨੂੰ ਮਸ਼ਵਰਾ ਦਿੱਤਾ ਜੇ ਕਿ ਮੈਂ ਇੰਗਲੈਂਡ ਸ਼ਾਦੀ ਦੇ ਬੇਸ 'ਤੇ ਚਲੀ ਜਾਵਾਂ, ਇਵੇਂ ਮੇਰੇ ਇੱਕ ਕਰੀਬੀ ਰਿਸ਼ਤੇਦਾਰ ਨੇ ਕਿਹਾ ਸੀ ਕਿ ਜੇਕਰ ਤੈਨੂੰ ਵਾਪਸ ਪਾਕਿਸਤਾਨ ਜਾਣਾ ਵੀ ਪੈ ਜਾਏ ਤਾਂ ਤੇਰੀ ਕਾਗਜ਼ਾਂ ਵਿੱਚ ਇੱਥੇ ਅਰਜ਼ੀ ਸ਼ਾਦੀ ਕਰਕੇ ਤੇਰਾ ਪੱਕਾ ਵੀਜ਼ਾ ਲੈ ਕੇ ਤੈਨੂੰ ਇੱਥੇ ਫਿਰ ਮੰਗਵਾ ਲਵਾਂਗੇ। ਜੇਕਰ ਬੁਰਾ ਨਾ ਮੰਨੋ ਤਾਂ ਇੱਕ ਗੱਲ ਹੋਰ ਕਹਾਂ ਮੈਡਮ। ਹਾਂ ਕਹੋ। ਰੱਬ ਦੇ ਵਾਸਤੇ ਆਬੇਦਾ, ਇੱਥੇ ਇਸ ਚੱਕਰ 'ਚ ਨਾ ਫਸ ਜਾਈਂ ਕਿਤੇ, ਭਾਵੇਂ ਕੋਈ ਤੇਰਾ ਕਿੰਨਾ ਵੀ ਕਰੀਬੀ ਕਿਉਂ ਨਾ ਹੋਵੇ, ਪਰ ਜੇਕਰ ਤੇਰੇ ਨਿਕਾਹ ਦੇ ਕਾਗਜ਼ ਕਿਸੇ ਐਸੇ ਆਦਮੀ ਦੇ ਨਾਮ ਬਣਵਾ ਦਿੱਤੇ ਜੋ ਵਾਕਈ ਸ਼ਾਦੀ ਕਰਾਉਣਾ ਚਾਹੁੰਦਾ ਹੋਵੇ ਪਰ ਤੈਨੂੰ ਜ਼ਾਹਰ ਨਾ ਹੋਣ ਦੇਵੇ, ਤੇ ਹੋਵੇ ਵੀ ਬੇਸ਼ੱਕ ਬਾਲ ਬੱਚੇਦਾਰ, ਤੇਰਾ ਨਜ਼ਦੀਕੀ ਵੀ ਅੰਦਰ ਖਾਤੇ ਤੇਰਾ ਸੌਦਾ ਤੈਅ ਕਰਕੇ ਉਹ ਤੋਂ ਪੈਸੇ ਬਟੋਰ ਲਵੇ, ਤੇ ਜਦ ਤੂੰ ਕਾਗਜ਼ਾਂ ਵਿੱਚ ਨਿਕਾਹ ਕਰਕੇ ਉਹਦੀ ਕਾਨੂੰਨੀ ਤੌਰ 'ਤੇ ਉਹਨੂੰ ਕਾਨੂੰਨੀ ਤੌਰ 'ਤੇ ਖਾਵੰਦ ਕਬੂਲ ਕਰ ਲਿਆ ਤਾਂ ਤੈਨੂੰ ਉਹਦੀ ਬੀਵੀ ਬਣ ਕੇ ਰਹਿਣਾ ਹੀ ਪੈਣਾ ਹੈ। ਫਿਰ ਜੋ ਪਿੰਜਰੇ ਪਈ ਬੁਲਬੁਲ ਵਾਂਗ ਤੜਪੇਂਗੀ, ਪਹਿਲਾਂ ਹੀ ਸੋਚ ਲਈ। ਹਾਏ ਅੱਲਾ, ਇਹ ਗੱਲ ਤਾਂ ਕਦੀ ਮੇਰੇ ਜ਼ਹਿਨ 'ਚ ਹੀ ਨਹੀਂ ਸੀ ਆਈ। ਭਾਵੇਂ ਐਸਾ ਹੋਣ ਦਾ ਡਰ ਤਾਂ ਨਹੀਂ ਪਰ ਮੁਮਕਿਨ ਵੀ ਹੈ। ਤੂੰ ਯਕੀਨ ਨਹੀਂ ਕਰਨਾ ਆਬੇਦਾ, ਮੈਨੂੰ ਤੂੰ ਕੋਈ ਪਿਛਲੇ ਜਨਮ ਦੀ ਨਜ਼ਦੀਕੀ ਜਾਪਦੀ ਹੈ। ਮੈਂ ਤੇਰੇ ਜਿਹੀਆਂ ਸੋਹਣੀਆਂ ਸੁਨੱਖੀਆਂ ਮੁਟਿਆਰਾਂ ਦੀ ਜ਼ਿੰਦਗੀ ਰੋੜਾਂ ਵੱਟੇ ਰੁੜਦੀ ਵੇਖ ਕੇ ਅੰਦਰ ਤੱਕ ਪੱਛਿਆ ਜਾਂਦਾ। ਕੋਈ ਆਪਣੇ ਜਿਹਾ ਗੱਭਰੂ ਵੇਖ ਕੇ ਸ਼ਾਦੀ ਕਰਾਈ, ਮੈਨੂੰ ਮਹਿਕਦੀਆਂ ਟਹਿਕਦੀਆਂ ਜੋੜੀਆਂ ਵੇਖ ਕੇ ਉਹਨਾਂ ਦੀ ਕਿਸਮਤ ਉੱਪਰ ਰਸ਼ਕ ਅਤੇ ਮਨ ਨੂੰ ਬੜਾ ਸਕੂਨ ਮਿਲਦਾ। ਓਹੋ, ਹਮਦਰਦੀ ਅਤੇ ਅਪਣੱਤ ਦੀ ਵੀ ਕੋਈ ਹੱਦ ਨਹੀਂ ਹੁੰਦੀ, ਇਹ ਤਾਂ ਮੈਨੂੰ ਅੱਜ ਪਤਾ ਚੱਲਿਆ। ਕਿ ਮੈਂ ਬਹੁਤ ਸੋਹਣੀ ਹਾਂ? ਉਹ ਥੋੜ੍ਹਾ ਮੱਚਲ ਕੇ ਕਿਹਾ। ਹਾਂ ਕਿਉਂ ਨਹੀਂ, ਮੇਰੀ ਨਜ਼ਰ 'ਚ ਤੇਰੀ ਬਹੁਮੁੱਲੀ ਕਦਰ ਅਤੇ ਕੀਮਤ ਹੈ, ਬਿਲਕੁਲ ਇੱਕ ਹੀਰੇ ਵਾਂਗ। ਮੈਂ ਸੱਚਮੁੱਚ ਇਮਾਨ ਨਾਲ ਕਹਿੰਦਾ ਆਬੇਦਾ, ਜੇਕਰ ਮੈਂ ਵਿਆਹ ਦਾ ਉਮੀਦਵਾਰ ਹੁੰਦਾ ਤਾਂ ਤੈਨੂੰ ਅਤੇ ਸਿਰਫ ਤੈਨੂੰ ਚੁਣਦਾ। ਹਾਏ ਅੱਲਾ, ਉਹ ਮੂੰਹ ਅੱਗੇ ਹੱਥ ਰੱਖ ਕੇ ਖੁੱਲ੍ਹ ਕੇ ਹੱਸੀ। ਮੈਂ ਕੁਰਬਾਨ, ਮੈਂ ਵਾਰੀ ਤੇਰੇ ਨਿੱਜਪਣ ਤੋਂ ਹਮਦਰਦੀ ਹੈ। ਮੈਨੂੰ ਵੀ ਤੇਰੇ ਵਾਂਗ ਬੜਾ ਚਾਅ ਜੇ ਸੋਹਣੀਆਂ ਸੁਨੱਖੀਆਂ ਜੋੜੀਆਂ ਵੇਖਣ ਦਾ। ਚੰਗੀ ਸਜਦੀ ਫੱਬਦੀ ਜੋੜੀ ਵੇਖ ਕੇ ਮੇਰੇ ਉੱਪਰ ਇੱਕ ਹੁਮਾਰ ਜਿਹਾ ਛਾ ਜਾਂਦਾ ਅਤੇ ਮੈਂ ਕਿੰਨੀ ਕਿੰਨੀ ਦੇਰ ਉਹਨਾਂ ਨੂੰ ਵੇਖਦੀ ਰਹਿ ਜਾਂਦੀ ਹਾਂ। ਇਹ ਤਾਂ ਤੇਰੀ ਜ਼ਿੰਦਗੀ ਦੀ ਆਪਣੀ ਹੀ ਰੀਝ ਦੀ ਇੱਕ ਰਿਸ਼ਮ ਹੈ ਜੋ ਤੇਰੇ ਚਾਵਾਂ 'ਚ ਟਹਿਕਦੀ ਹੈ, ਜਿਹਨੂੰ ਪੂਰਾ ਕਰਨ ਲਈ ਤੇਰਾ ਮਨ ਮਚਲਦਾ ਹੈ। ਖੈਰ, ਸ਼ਾਦੀ ਤਾਂ ਮੈਂ ਪਾਕਿਸਤਾਨ ਜਾ ਕੇ ਹੀ ਕਰਾਂਗੀ। ਜੀ ਸਦਕੇ ਕਰਾ, ਪਰ ਘਰ ਵਾਲਿਆਂ ਨੂੰ ਤੂੰ ਆਪਣੀ ਪਸੰਦ ਤਾਂ ਦੱਸ ਹੀ ਸਕਦੀ ਹੈ ਨਾ? ਤੋਬਾ ਤੋਬਾ, ਇਹ ਭਾਈ ਕਹਿੰਦੇ ਜੇ ਤੁਸੀਂ, ਸਾਡੇ ਰਾਜਪੂਤਾਂ ਵਿੱਚ ਤਾਂ ਲੜਕੇ ਲੜਕੀ ਦੀ ਦੇਖ ਦਿਖਾਈ ਵੀ ਪਸੰਦ ਨਹੀਂ ਜੇ ਕਰਦੇ। ਉਂਝ ਮੇਰੇ ਭੈਣ ਭਾਈ ਪੜ੍ਹੇ ਲਿਖੇ ਨੇ, ਫਿਰ ਵੀ ਕੀ ਤੇਰਾ ਭਾਈ ਤੇਰੇ ਜਜ਼ਬਾਤਾਂ ਅਤੇ ਤੇਰੀ ਤੁਲਨਾ ਮੁਤਾਬਕ ਵਰ ਨਹੀਂ ਲੱਭ ਸਕਦਾ? ਤੁਹਾਡੇ ਤਾਂ ਰਿਸ਼ਤਾ ਵੀ ਖਾਨਦਾਨ ਅੰਦਰ ਚਾਚੇ ਮਾਮੇ ਭੂਆ ਦੇ ਮੁੰਡੇ ਕੁੜੀ ਨਾਲ ਹੁੰਦਾ। ਮੇਰੀ ਭੈਣ ਨੇ ਖਾਨਦਾਨ ਤੋਂ ਬਾਹਰ ਪਰ ਰਾਜਪੂਤ ਘਰਾਣੇ 'ਚ ਹੀ ਕਰਾਇਆ ਜੀ, ਅਤੇ ਮੈਂ ਵੀ ਬਾਹਰ ਹੀ ਕਰਾਉਣਾ ਸੋ। ਰਹੀ ਭਾਈਜਾਨ ਦੀ ਗੱਲ, ਉਹ ਤਾਂ ਬੜਾ ਹੀ ਨੈਰੋ ਮਾਈਂਡਡ, ਉਹਦੀ ਤਾਂ ਤੁਸੀਂ ਗੱਲ ਹੀ ਨਾ ਕਰੋ। ਉਸ ਨਾਲੋਂ ਤਾਂ ਮੈਂ ਤੁਹਾਡੇ ਨਾਲ ਵੱਧ ਦਿਲ ਖੋਲ੍ਹ ਲਿਆ ਜੀ। ਭਾਈਜਾਨ ਦੀ ਕੱਲ੍ਹ ਹੀ ਚਿੱਠੀ ਆਈ ਹੈ, ਇੱਕ ਲੜਕੇ ਬਾਰੇ ਲਿਖਿਆ ਹੈ, ਪੜ੍ਹਿਆ ਲਿਖਿਆ ਹੈ, ਵਾਹਵਾ ਭਲੀ ਨੌਕਰੀ 'ਤੇ ਲੱਗਾ ਹੋਇਆ ਜੀ, ਨਾਲ ਫੋਟੋ ਵੀ ਘੱਲੀ ਸੂ। ਹਰੇਕ ਗੱਲ ਦਿਲ ਲੱਗਦੀ ਪਈ ਹੈ ਪਰ ਮੈਂ ਫਿਰ ਵੀ ਹਾਂ ਠੀਕ ਜੇ ਵੀ ਨਹੀਂ ਕਹਿ ਸਕਦੀ। ਅਜੀਬ ਔਰਤ ਹੈ ਤੂੰ ਵੀ, ਕਿ ਤੂੰ ਆਪਣੀ ਭੈਣ ਅੰਮੀ ਜਾਂ ਅੱਬਾ ਨੂੰ ਨਹੀਂ ਜੇ ਦੱਸ ਸਕਦੀ। ਜੇ ਉਹ ਤੈਨੂੰ ਇੰਨਾ ਚਾਹੁੰਦੇ ਨੇ ਅਤੇ ਪਿਆਰ ਕਰਦੇ ਨੇ ਤਾਂ ਤੇਰੀ ਪਸੰਦ ਉਹਨਾਂ ਦੀ ਪਸੰਦ ਹੋਏਗੀ। ਖੈਰ, ਵੇਖਾਂਗੀ, ਜੇ ਤੁਹਾਡਾ ਦਿੱਤਾ ਹੌਸਲਾ ਕੰਮ ਕਰ ਸਕੇ ਤਾਂ ਰੱਬ ਖੈਰ ਕਰੇਗਾ। ਮੇਰੀ ਹਮਦਰਦੀ ਅਤੇ ਸ਼ੁਭਕਾਮਨਾਵਾਂ ਤੇਰੇ ਨਾਲ ਹਨ। ਮਿਹਰਬਾਨੀ, ਸ਼ੁਕਰੀਆ। ਪਰ ਦੱਸੀ ਜਰੀ, ਸਾਡੇ ਮੁਲਕ ਵੀ ਕਦੇ ਫੇਰਾ ਪਾਓ? ਹਾਂ ਕਿਉਂ ਨਹੀਂ, ਜਦ ਤੂੰ ਵਿਆਹ ਕਰਾਏਂਗੀ ਤਾਂ ਸੱਦਾ ਕਾਰਡ ਰਾਹੀਂ ਬੁਲਾ ਲਈ। ਕਸਮ ਖੁਦਾ ਦੀ, ਮੇਰੇ ਅੱਬਾ ਤਾਂ ਹਿੰਦੁਸਤਾਨ ਤੋਂ ਨਨਕਾਣਾ ਸਾਹਿਬ ਆਉਣ ਵਾਲੇ ਯਾਤਰੀਆਂ 'ਚੋਂ ਆਪਣੇ ਪੁਰਾਣੇ ਵਾਕਫਕਾਰਾਂ ਦੇ ਨਾਂ ਲੈ ਕੇ ਬੁਲਾਉਂਦੇ ਰਹਿੰਦੇ ਨੇ, ਕਦੀ ਲਾਹੌਰ, ਕਦੀ ਹਸਨ ਅਬਦਾਲ ਮਤਲਬ ਨਨਕਾਣਾ ਸਾਹਿਬ, ਜਾ ਕੇ ਉਹਨਾਂ ਨੂੰ ਢੂੰਡਦੇ ਰਹਿੰਦੇ ਨੇ, ਅਤੇ ਜੇ ਕੋਈ ਵੀ ਨਾ ਮਿਲੇ ਤਾਂ ਜਲੰਧਰ ਦੇ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਖਿਦਮਤ ਕਰਦੇ ਨੇ।
ਅਬਿਦਾ ਸਾਡੇ ਲੋਕਾਂ ਦੇ ਅਤੇ ਵਸਦੇ ਉਜੜਿਆਂ ਦੇ ਦਿਲ ਅਜੇ ਵੀ ਸਾਡੀ ਮਾਤ ਭੂਮੀ ਦੀ ਖਾਕ ਨੂੰ ਮੱਥੇ ਲਾਉਣ ਲਈ ਤੜਪਦੇ ਨੇ। ਅਸੀਂ ਇੱਕ ਹੋਣਾ ਲੋਚਦੇ ਹਾਂ, ਸਾਂਝੀਆਂ ਤੀਆਂ, ਸਾਂਝੀਆਂ ਛਿੰਝਾਂ, ਉਹੀ ਲੁਕਣ ਮਿੱਟੀ ਅਤੇ ਕਿੱਕਲੀ ਦੀਆਂ ਖੇਡਾਂ ਮਾਨਣਾ ਚਾਹੁੰਦੇ ਹਾਂ, ਪਰ ਇਹ ਸਿਆਸਤ ਅਤੇ ਸਿਆਸਤਦਾਨਾਂ ਦੀਆਂ ਦੀਵਾਰਾਂ ਅਤੇ ਹੱਦਾਂ ਉੱਪਰ ਜੋ ਵੱਖ ਵੱਖ ਝੰਡੇ ਗੱਡੇ ਹਨ, ਉਹ ਇਉਂ ਲੱਗਦਾ ਜਿਵੇਂ ਇੱਕੋ ਘਰ ਦੇ ਵਿਹੜੇ 'ਚ ਕੰਧ ਕਰਕੇ ਦੋਵੇਂ ਪਾਸੇ ਸੇਲੇ ਗੱਡੇ ਹੋਣ। ਉਹੀ ਸਾਡੇ ਸੀਨਿਆਂ 'ਚ ਖੁੱਭਦੇ ਹੈ, ਤਾਂ ਹੀ ਸਾਡੀਆਂ ਰੂਹਾਂ ਵੀ ਸਰੀਰ ਵਾਂਗ ਲਹੂ ਲੁਹਾਣ ਹਨ। ਇਨਸ਼ਾਅੱਲਾ ਰੱਬ ਕਦੀ ਤਾਂ ਇਹਨਾਂ ਲੋਕਾਂ ਨੂੰ ਹੋਸ਼ ਹਵਾਸ ਬਖਸ਼ੇਗਾ ਅਤੇ ਅਸੀਂ ਚਿਰਾਂ ਦੇ ਵਿਛੜੇ ਫਿਰ ਗਲੇ ਮਿਲ ਕੇ ਰੋ ਰੋ ਕੇ ਹੰਝੂਆਂ ਨਾਲ ਸਾਰੇ ਗਿਲੇ ਸ਼ਿਕਵੇ ਧੋ ਲਈਏ। ਅੱਛਾ, ਖੁਦਾ ਹਾਫਿਜ਼ ਮੇਰੇ ਵਤਨੀ ਹਮਦਰਦ ਸਾਥੀਆ, ਮੇਰੀ ਡਿਊਟੀ ਖਤਮ ਹੋਣ ਲੱਗੀ ਜੇ। ਖੁਦਾ ਹਾਫਿਜ਼ ਅਤੇ ਰੱਬ ਰਾਖਾ। ਪਿਆਰੀ ਆਬਿਦਾ, ਧੰਨਵਾਦ।